ਸਿਸਟਮ ਮੁਰਦਾਬਾਦ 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 ਠੇਕੇਦਾਰੀ ਸਿਸਟਮ ਮੁਰਦਾਬਾਦ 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 ਠੇਕੇਦਾਰੀ ਸਿਸਟਮ ਹਾਏ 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 ਠੇਕੇਦਾਰੀ ਸਿਸਟਮ ਬੰਦ ਕਰੋ ਬੰਦ ਕਰੋ ਬੰਦ ਕਰੋ ਠੇਕੇਦਾਰੀ ਸਿਸਟਮ ਬੰਦ ਕਰੋ ਬੰਦ ਕਰੋ ਬੰਦ ਕਰੋ ਕੱਚੇ ਕਾਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਕੱਚੇ ਕਾਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ 420 ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ 420 ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਹਾਏ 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 ਜ਼ੋਰ ਦੀ ਪਿੱਟੋ ਹਾਏ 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 ਪੰਜਾਬ ਸਰਕਾਰ ਕਰਦੀ ਕੀ ਹੇਰਾ ਫੇਰੀ 420 ਪੰਜਾਬ ਸਰਕਾਰ ਕਰਦੀ ਕੀ ਹੇਰਾ ਫੇਰੀ 420 ਟੋਟੂ ਟੋਲਾ ਹਾਏ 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 ਜੋ ਹਮਸੇ ਟਕਰਾਏਗਾ ਜੋ ਹਮਸੇ ਟਕਰਾਏਗਾ ਲੰਬੇ ਸਮੇਂ ਤੋਂ ਸਰਕਾਰ ਆ ਜਿਹੜੀ ਉਹ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਹੈ। ਕੱਲ 22 ਤਰੀਕ ਨੂੰ ਸਾਡੀ ਪੈਨਲ ਮੀਟਿੰਗ ਸੀ ਜਿਸ ਵਿੱਚ ਟਰਾਂਸਪੋਰਟ ਮੰਤਰੀ ਨੇ ਵੀ ਬੈਠਣਾ ਸੀ, ਪਰ ਲਾਸਟ ਸਮੇਂ 'ਤੇ ਆ ਕੇ ਮੰਤਰੀ ਸਾਹਿਬ ਮੀਟਿੰਗ 'ਚ ਬੈਠੇ ਨਹੀਂ। ਕਿਹਾ ਗਿਆ ਵੀ ਉਹ ਹਲਕੇ ਚਲੇ ਗਏ ਹੈ। ਕੱਲ੍ਹ ਦੀ ਮੀਟਿੰਗ 'ਚ ਸਾਨੂੰ ਬਹੁਤ ਆਸਾਂ ਸੀ ਸਰਕਾਰ ਤੋਂ ਵੀ ਕੁਛ ਨਾ ਕੁਛ ਸਰਕਾਰ ਸਾਨੂੰ ਦੇਵੇਗੀ, ਪਰ ਸਰਕਾਰ ਕੁਝ ਨਾ ਦੇਣ ਦੇ ਕਾਰਨ ਲਾਰੇ ਲਾਉਂਦੀ ਹੈ, ਲੰਬੇ ਸਮੇਂ ਤੋਂ ਲਾਰੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅੱਜ ਪੰਜਾਬ ਦੇ ਜਿਹੜੇ ਬੱਸ ਸਟੈਂਡ ਆ ਉਹ ਸਾਰੇ ਬੰਦ ਆ, ਮੋਗਾ ਬੱਸ ਸਟੈਂਡ ਵੀ ਅੱਜ ਬੰਦ ਹੈ। ਵੇਖੋ ਜੀ, ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਸੇ ਕਾਰਨ ਕਰਕੇ ਪਿਛਲੇ ਲਗਭਗ 1.5 ਤੋਂ 2 ਮਹੀਨਿਆਂ ਦੇ ਵਿੱਚ ਸਰਕਾਰ ਇਸੇ ਤਰ੍ਹਾਂ ਹੀ ਕਰ ਰਹੀ ਹੈ। ਮੀਟਿੰਗ ਦੇਤੀ, ਮੀਟਿੰਗ ਤੋਂ ਭੱਜ ਗਏ, ਜੇ ਮੀਟਿੰਗ ਕੀਤੀ ਆ ਤਾਂ ਜੀ ਲਾਰੇ ਲੱਪੇ ਲਾ ਕੇ ਕੁਛ ਨਹੀਂ ਦਿੱਤਾ। ਸਾਡੇ ਵੱਲੋਂ ਲਗਾਤਾਰ ਜਿਹੜੇ ਪ੍ਰੋਗਰਾਮ ਆ ਪੋਸਟਪੋਨ ਕੀਤੇ ਜਾ ਰਹੇ ਸੀ ਵੀ ਅਸੀਂ ਪਬਲਿਕ ਨੂੰ ਕਿਸੇ ਵੀ ਤਰੀਕੇ ਨਾਲ ਖਰਾਬ ਨਾ ਕਰੀਏ, ਕਿਉਂਕਿ ਉਹ ਸਾਡੇ ਹੀ ਭੈਣ ਭਰਾ, ਪਰ ਸਾਨੂੰ ਮਜਬੂਰਨ ਸਰਕਾਰ ਜਿਹੜੀ ਆ ਉਹ ਸੜਕਾਂ ਦੇ ਉੱਤਰ ਨੂੰ ਮਜਬੂਰ ਕਰ ਰਹੀ ਹੈ, ਰੋਡ ਬਲੌਕ ਕਰਨ ਨੂੰ ਜਾਂ ਬੱਸ ਸਟੈਂਡ ਬੰਦ ਕਰਨ ਨੂੰ ਮਜਬੂਰ ਕਰ ਰਹੀ ਹੈ। ਦੇਖੋ, ਜਿਹੜੀ ਸਰਕਾਰ ਮੌਜੂਦਾ ਸੱਤਾ ਦੇ ਵਿੱਚ ਬੈਠੀ ਆ, ਇਹ ਨੇ ਆਉਣ ਤੋਂ ਪਹਿਲਾਂ ਬਹੁਤ ਜ਼ਿਆਦਾ ਮੁਲਾਜ਼ਮ ਤਬਕੇ ਦੇ ਨਾਲ, ਖਾਸ ਕਰਕੇ ਸਾਰੇ ਵਰਗਾਂ ਨਾਲ ਕੀਤੇ ਸੀ, ਪਰੰਤੂ ਮੁਲਾਜ਼ਮ ਤਬਕੇ ਦੇ ਨਾਲ ਇਹਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ, ਜਿਹੜੇ ਵਾਅਦਿਆਂ ਤੋਂ ਮੁਨਕਰ ਹੁੰਦੀ ਹੈ ਸਰਕਾਰ। ਸਰਕਾਰ ਦੇ ਪੱਲੇ ਕੁਛ ਨਹੀਂ ਦਿਸਦਾ, ਔਰ ਜਿਹੜੀ ਵਾਰ ਵਾਰ ਮੀਟਿੰਗਾਂ ਦੇ ਕੇ ਸਰਕਾਰ ਸਾਡੇ ਤੋਂ ਭੱਜ ਰਹੀ ਹੈ, ਭਾਵੇਂ ਉਹਦੇ 'ਚ ਮੁੱਖ ਮੰਤਰੀ ਹੈ ਭਾਵੇਂ ਉਹਦੇ 'ਚ ਟਰਾਂਸਪੋਰਟ ਮੰਤਰੀ ਆ। ਕੱਲ੍ਹ ਦੀ ਮੀਟਿੰਗ ਆ ਜਿਹੜੀ 22 ਤਰੀਕ ਦੀ ਸੀ, ਜਿਹਦੇ ਵਿੱਚੋਂ ਮੰਤਰੀ ਸਾਹਿਬ ਅਚਾਨਕ ਗਾਇਬ ਹੋ ਗਏ, ਇੱਕ ਮੈਸੇਜ ਤੱਕ ਲਾ ਦਿੱਤਾ ਵੀ ਮੌਕੇ 'ਤੇ ਆ ਕੇ, ਉਹ ਵੀ ਜਦੋਂ ਅੰਦਰ ਮੀਟਿੰਗ ਸ਼ੁਰੂ ਹੋਣ ਲੱਗੀ ਕਿ ਮੰਤਰੀ ਸਾਹਿਬ ਜਿਹੜੇ ਹਲਕੇ 'ਚ ਗਏ ਹੋਏ ਨੇ। ਪੰਜਾਬ ਦੇ ਵਿੱਚ ਜਿੱਥੇ ਵੀ PRDC ਅਤੇ ਪਨਬੱਸ ਦੇ ਜਿੰਨੇ ਵੀ ਡੀਪੂ ਨੇ, ਸਾਰੇ ਜਿਹੜੇ ਰਿਲੇਟਡ ਬੱਸ ਸਟੈਂਡ ਨੇ, ਸਾਰੇ ਤਕਰੀਬਨ 2 ਘੰਟੇ ਵਾਸਤੇ ਬੰਦ ਆ।
ਅਗਲੇ ਸੰਘਰਸ਼ ਹੈ ਜਿਹੜੇ ਉਹ ਸਾਰਿਆਂ ਦੇ ਟੋਟਲ ਸਾਂਝੇ ਪੰਜਾਬ ਲੈ। ਜਿਹੜਾ ਮੁਲਾਜ਼ਮ ਅੱਜ ਸਟ੍ਰਾਈਕ ਨਹੀਂ, ਅੱਜ ਦਾ 2 ਘੰਟੇ ਦਾ ਬੱਸ ਸਟੈਂਡ ਬੰਦ ਹੈ। 2 ਘੰਟੇ ਦੇ ਅੰਦਰ ਅੰਦਰ ਜਿੰਨੇ ਵੀ ਟਾਈਮ ਬਣਦੇ ਆ ਉਹ ਪ੍ਰਭਾਵਿਤ ਹੋਣਗੇ, ਔਰ ਨਾਲ ਹੀ ਜਿਹੜਾ 7800 ਕੰਮ ਆ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਟ੍ਰਾਈਕ ਤੇ ਜਾਂਦਾ ਤਾਂ ਉਹ ਸਾਰਾ ਟੋਟਲ ਮੁਕੰਮਲ ਕੰਮ ਆ ਬੱਸਾਂ ਬੰਦ ਰੱਖੂਗਾ। ਦੇਖੋ ਲੋਕ ਆ ਜਿਹੜੇ ਉਹ ਸਾਡੇ ਹੀ ਭੈਣ ਭਰਾ ਨੇ, ਉਹਨਾਂ ਨੂੰ ਵੀ ਪਤਾ ਵੀ ਜੇ ਸਾਡੇ ਘਰ ਦਾ ਚੁੱਲ੍ਹਾ ਨਹੀਂ ਤਪਦਾ ਤੇ ਅਸੀਂ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਪਤਾ ਇਹ ਚੀਜ਼ ਦਾ, ਉਹ ਤਾਂ ਸਾਡੀ ਸਪੋਰਟ ਸਾਡੀ ਜਿਹੜੀ ਹਮਾਇਤ ਕਰਦੇ ਆ ਇਸ ਗੱਲ ਤੇ। ਔਰ ਜਿਵੇਂ ਕਿਸਾਨ ਵਰਗ ਦੀ ਲੈ ਲਈਏ, ਕਿਸਾਨ ਮੰਡੀਆਂ ਦੇ ਵਿੱਚ ਰੋੜਿਆ, ਅਸੀਂ ਵੀ ਕਿਸਾਨੀ ਨਾਲ ਸਾਰੇ ਰਿਲੇਟਡ ਆ, ਕਿਸਾਨ ਵਰਗ ਸਾਡੇ ਨਾਲ ਆ, ਔਰ ਹੋਰ ਕਾਫੀ ਰਿਲੇਟਡ ਜਥੇਬੰਦੀਆਂ ਜਿਹੜੀਆਂ ਭਰਪੇ ਤੌਰ ਤੇ ਸਾਡੇ ਨਾਲ ਅੱਜ ਆ ਰਹੀਆਂ ਇੱਥੇ, ਉਹ ਸਮਰਥਨ ਕਰ ਰਹੀਆਂ ਸਾਡਾ। ਟੈਂਕੀ ਤੋਂ ਮੁਲਾਜ਼ਮਾਂ ਨੂੰ ਲਾਉਣ ਵਾਲੀ ਸਰਕਾਰ ਆ ਜਿਹੜੀ ਆਪ ਹੁਣ ਟੈਂਕੀ ਤੇ ਚੜਾ ਰਹੀ ਆ। ਕੇਜਰੀਵਾਲ ਨੇ ਕਿਹਾ ਸੀ ਸਾਡੀ ਸਰਕਾਰ ਬਣਾਓ, ਨਰੋਲ ਸਰਕਾਰ ਬਣਾਓ, ਅਸੀਂ ਸੱਤਾ ਦੇ ਵਿੱਚ ਆਵਾਂਗੇ, ਤੁਹਾਨੂੰ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ ਪਿਆ ਕਰੂਗੀ। ਲੇਕਿਨ ਹੁਣ ਪੌੜੀਆਂ ਨੂੰ ਕੰਡੇ ਬੰਨਣ ਵਾਲਾ ਕੰਮ ਹੋਇਆ ਵੀ ਲੋਕ ਧੱਕੇ ਨਾਲ ਟੈਂਕੀਆਂ ਤੇ ਚੜ੍ਹ ਰਿਹਾ, ਆਹ ਹਾਲਾਤ ਹੋਇਆ ਪਿਆ ਸਰਕਾਰ। ਦੇਖੋ ਜੀ, ਸਾਰਿਆਂ ਨੇ ਹੀ ਪਾਈਆਂ, ਕਿਸਾਨੀ ਹੋਵੇ, ਮੁਲਾਜ਼ਮ ਵਰਗ ਹੋਵੇ, ਆਮ ਲੋਕ ਹੋਣ, ਦੁਕਾਨਦਾਰ ਹੋਣ, ਜਿਹੜਾ ਵੀ ਆ, ਉਹਨੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇਹ ਸਰਕਾਰ ਨੂੰ ਲਿਆਂਦਾ ਸੀ। ਪਰੰਤੂ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਆ ਜਿਹੜੀ ਉਹ ਕੰਮ ਧੰਦੇ ਵਾਲੇ ਪਾਸੇ ਨੂੰ ਨਹੀਂ ਆ ਰਹੀ। ਅਗਲਾ ਸੰਘਰਸ਼ ਹੈ 2022 ਇਲੈਕਸ਼ਨ ਆ 4, ਜੇਕਰ ਇਸੇ ਤਰ੍ਹਾਂ ਵਿਰੋਧ ਚੱਲਦਾ ਰਿਹਾ ਤੇ ਕਿਤੇ 92 ਤੋਂ 88 ਨਾ ਰਹਿ ਜਾਣ, ਸਾਨੂੰ ਤਾਂ ਇਹ ਵੀ ਖਾਸਾ, ਕਿਉਂਕਿ ਅਸੀਂ ਸਾਰੇ ਰਲ ਮਿਲ ਕਰਕੇ ਮੁਲਾਜ਼ਮ ਵਰਗ ਆ ਜਿਹੜਾ ਉਹ ਘਰਾਓ ਕਰਾਂਗੇ। PRDC ਤੇ ਪਨਬੱਸ ਦੇ ਅਸੀਂ 4 ਸੀਟਾਂ ਤੇ ਛੋਟੇ ਹਾਥੀ ਲੈ ਕੇ ਤੇ ਐਨ ਰੋਸ ਮਾਰਚ ਕੱਢਾਂਗੇ, ਸਾਰਾ ਇਹਨਾਂ ਦਾ ਚਿੱਠਾ ਜਿਹੜਾ ਨੰਗਾ ਕਰਾਂਗੇ। ਨਹੀਂ ਤਾਂ ਸਾਡੀਆਂ ਜਿਹੜੀਆਂ ਮੰਗਾਂ ਮਹਿਕਮੇ ਰਿਲੇਟਡ ਆ ਉਹ ਕੱਲ ਹੀ ਮਹਿਕਮਾ ਪੂਰੀਆਂ ਕਰੇ, ਤੇ ਜਿਹੜੀਆਂ ਮੁੱਖ ਮੰਤਰੀ ਜਾਂ ਮੰਤਰੀ ਲੈਵਲ ਦੀਆਂ ਉਹ ਸਾਨੂੰ ਬਹਾ ਕੇ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।